पांच शिवान बाबा जी कूफे पहुंचे, सफर थोड़ा है, वक्त ज्यादा है। जो मैं उलमा तो सुने हैं जी में मुकद्दमीन पढ़ दिया, मजबूरी आई, कल्ला नहीं, एक तो छोटे पोतर नाल, मामा बहना से आजादियां तेरे हिस्से का जुमला है, दूसरा टूटी वारी लाहौर अली मुस्लिम दा हाथ नप के आख्या मेरे पुत्र दा सन छोटा है, मेरे पुत्र में तो जुदा कदी नहीं होए, मुस्लिम ख्याल करे मोहम्मद इब्राहिम च मोहम्मद नु जिथे समय से सम पोसी, इब्राहिम नु ही में समा में दी में मेरे सीने ते सुंदर आज रात ले मेरे पुत्र पानी मंगदे ताई दे जाए कीते ने ना छोटे बच्चे दा ख्याल मामा करें दिया मां करता दिखे आजादारो 18,000 बंदे पहचाने जब बैयत की थी है मुस्लिम दे हद दे 18,000 तो लेके 80,000 तक भी सबर चली रिवायत मिल दी है बने मुस्लिम दे हद दे बैयत की थी बड़ा खुश हुए हुसैन दा वकील चंद दिन बड़े सौखे गुजरे खत लिखस मक्के हुसैन अकबर दा बाबा कूफा अमन दी जाए इराक ना तेरे नाल शरीफ भेणा 18,000 बंदा जे मेरे हाथ ते बैयत कीती है काश हुसैन दा वकील लिख छुड़ेंदा कूफी ला यूफी इन्हें वफा इदो खत रवाना कीतस इदो इब्ने ज़ियाद हरामी इसते खुदा दी लानत होवे पहाड़ आले धोखे नाल एक कूफे दाखिल होए लोगन हुसैन दी इंतजार आई दाखिल होए इस आके कुर्सी संभाली सारी फौज बदल गई कूफे दे लोग बदल गए तारीख आ दी है जड़ी 8 ज़िलहज दी रात यार जली रात जड़ी आंदी मगरिब ते इशा दी नमाज 18,000 बैयत करन वाले चो चाचा फकत 30 बंदे जिन्हें जमात शिरकत की थी है रकू की तस तो 15 सजदे चाहे तो 5 सलाम बलायस तो एक मुस्लिम है एक हानी है दो छोटे पुत्र भला हो भाई यार जिन्हें हाय की थी है कल्ला मुस्लिम इतना चरागा रोशन है 35 या 37 मील कूफा बाद आई तो कोई एक घर नहीं दे घर का चराग रोशन हो गए लोग खौफ तो दरवाजे बंद कर छोड़े इस हरामी का ऐलान आई जरा मुस्लिम से मुस्लिम के पुत्र नु पनाह दे सी मैं उदा घर जला दे सी और अखी दे फेदे में उदे बच्चे जिबा करे सी सैदो होज करके परदेश च वक्त आवे ने ना शाला बंदा कल्ला होवे बच्चे नाल रहण एक हाथ च घोड़े दी वाग बे पास पुत्र अंगल पकड़ी हुई तुरदा तुरदा होज करके काजी शुराए दे दरवाजे ते आए दस्तक दी काजी दर ते आए कौन मैं मुस्लिम की में आ काजी दर खोल इस तो बड़ा गुरबत ना लफ्ज कोई नहीं जरूरी नहीं तेरे रवान वास्ते में मन गड़ा सख्त मिले पढ़ा तो तेरा गिरिया होवे जरा बंदा सारी जिंदगी नहीं रोना इशारा पहाड़ दे वजन दा करन लगा मुस्लिम की में आ दर खोल काजी आदत है ऐलान नहीं सुनया मैंने बच्चे बड़े प्यारे मैं तेन पनाह नहीं दे सकता
ਮੁਸਲਮਾਂ ਦੇ ਕਾਜ਼ੀ ਹਯਾ ਕਰ, ਮੈਨੂੰ ਪਨਾਹ ਨਾ ਦੇ, ਮੇਰੀ ਮਜਬੂਰੀ ਹੈ, ਮੇਰੇ ਨਾਲ ਮੇਰੇ ਦੋ ਛੋਟੇ ਪੁੱਤ। ਅਦੇ ਤਾਂ ਐਲਾਨ ਮੁਕੰਮਲ ਨਹੀਂ ਸੁਣਾ, ਮੁਸਲਿਮ ਮੁਸਲਿਮ ਦੇ ਪੁੱਤਰਾਂ ਨੂੰ ਜੇ ਪਨਾਹ ਦਿੱਤੀ, ਮੈਂ ਤੇਰੇ ਪੁੱਤਰਾਂ ਨੂੰ ਪਨਾਹ ਨਹੀਂ ਦੇ ਸਕਦਾ। ਇੱਥੇ ਕੱਚੀ ਦੇ ਬਜ਼ੁਰਗ ਇੱਕ ਅਹਿਵਾਲ ਦਾ ਲਫ਼ਜ਼ ਦੱਸਦੇ ਹਨ, ਮੁਸਲਿਮ ਆਦਾ ਚ ਪਨਾਹ ਨਾ ਦੇ, ਥੋੜੀ ਦੇਰ ਦਰ ਖੋਲ, ਮੇਰੇ ਪੁੱਤਰਾਂ ਨੂੰ ਸਹਿਣ ਚਲਾਏ ਵੰਨ ਦਰਵਾਜ਼ੇ ਤੁਡੇ ਦਰਾਂ ਮੈਂ, ਜਿਲੇ ਮੈਂ ਗੱਲੀ ਦਾ ਮੋੜ ਮੁੜ ਵੰਨਿਆ, ਮੇਰੇ ਪੁੱਤਰਾਂ ਨੂੰ ਛੋੜ ਦੇ ਮੈਂ, ਬਸ ਇਹ ਜਾਣੇ ਤੇ ਇਹਨਾਂ ਦਾ ਅੱਲਾ ਜਾਣੇ। ਬਾਬਾ ਹਬੀਬ ਸ਼ਾਹ ਜੀ ਨੂੰ ਸ਼ਰਮ ਨਹੀਂ ਆਈ, ਐਸਾ ਕਿ ਮੁਸਲਿਮ ਮੈਂ ਇਤਨਾ ਵੀ ਨਹੀਂ ਕਰ ਸਕਦਾ। ਉਸ ਵੇਲੇ ਲਾਹੌਰ ਅਲੀ ਦਾ ਵਾਰਿਸ ਛੱਡਾ ਸਾਹ ਭਰ ਕੇ ਆਦੇ ਇਨਕਾਰ ਕਰਨ ਆਇਆ, ਮੇਰੇ ਪੁੱਤਰਾਂ ਦੇ ਮੂੰਹ ਤੇ ਤਾਂ ਨਾ ਕਰਿਆ, ਬਲਾ ਹੋਵੇ ਯਾਰ ਜੀ ਨੇ ਹਾਏ ਕੀਤੀ, ਹੁਸੈਨ ਦੀ ਮਾਂ ਤੁਹਾਡੇ ਤੇ ਰਹਿੰਦੀ ਹੋਵੇ। ਕਸਰਤ ਆਈ ਮਜਾਲਸ ਦੀ, ਥਕਾਵਟ ਦਾ ਅਹਿਸਾਸ ਨਹੀਂ, ਮੇਰੇ ਲਫ਼ਜ਼ ਸੁਣ ਕੇ ਤੁਸੀਂ ਆਪਣੀ ਇਬਾਦਤ ਮੁਕੰਮਲ ਕਰਾਏ। ਜਨਾਜ਼ਾ ਹੋਵੇ ਨਾ ਕਹੇ ਘਰ, ਇਤਲਾਹ ਮਿਲਦੀ ਹੈ ਕਰੀਬੀਆਂ ਨੂੰ, ਧੀਆਂ ਉਹ ਲੈ ਆਉਂਦੇ ਜਿਹਨਾਂ ਦੀ ਨਿਪਤੀ ਨਾ ਹੋਵੇ। ਇਹ ਬਾਤ ਵੀ ਸੱਚੀ ਹੈ, ਜਨਾਜ਼ੇ 'ਚ ਬੰਦਾ ਸ਼ਰੀਕ ਹੋਵੇ ਨਾ, ਤੇ ਜਿਹੜਾ ਢੇਰ ਪਿਆ ਰੋਂਦਾ ਹੋਵੇ, ਲੋਕ ਪੁੱਛਦੇ ਜ਼ਰੂਰ ਨੇ ਜਨਾਜ਼ੇ ਵਾਲੇ ਦਾ ਕੀ ਲੱਗਦਾ, ਮਤਲਬ ਵਾਰਿਸ ਦੀ ਮਕਾਨ ਜਲਣ ਆਵੇ, ਇਹਨ ਕੋਲ ਲਾ ਕੇ ਰਵਿਆ, ਪਤਾ ਲੱਗੇ ਕੋਫੇ 'ਚ ਨਹੀਂ ਤਲਾ ਗੰਗੇ 'ਚ ਮਾਤਮੀਆਂ ਮੁਸਲਿਮ ਦੇ ਜਨਾਜ਼ੇ ਦਾ ਇਹਤਮਾਮ ਕੀਤਾ। ਬਾਈਜਾਨ ਇਹਨਾਂ ਤਾਂ ਬੜੇ ਅਦਬ ਇਹਤਮਾਮ ਨਾਲ ਪੂਰੇ ਸਾਲ ਦੀ ਮਿਹਨਤ ਕਰਕੇ ਜਨਾਜ਼ੇ ਦਾ ਇਹਤਮਾਮ ਕੀਤਾ, ਜਾਣਦੇ ਤੁਸੀਂ ਸਾਰੇ ਅਦਾਦਾਰ ਹੋ, ਮਾਤਮੀ ਹੋ, ਸੈਯਦ ਕਸੀਰ ਤਾਦਾਦ ਵਿੱਚ ਮੌਜੂਦ ਹੋ। ਇਹ ਉਸ ਮਜ਼ਲੂਮ ਦਾ ਜਨਾਜ਼ਾ ਹੈ ਜਿਹੜਾ ਸੱਤ ਦੇ ਕੂਫੇ ਦੀਆਂ ਗਲੀਆਂ ਚ ਬਲਾ ਹੁਸੈਨ ਦੀ ਮਾਰਾ ਦੀ ਧੀਆਂ ਦੇ ਪਰਦੇ ਹੋਵੇ, ਮਜ਼ਲੂਮ ਦੇ ਗਮ ਦੇ ਸਿਵਾ ਦੁਨੀਆਂ ਦਾ ਕੋਈ ਗਮ ਨਾ ਦੇਖੋ। ਦੋ ਪਿਓ ਵੇ ਦੁਲਮਾਂ ਦੇ ਦਰਮਿਆਨ ਖੜਾ, ਗੁਰਬਤ ਦੀ ਇੰਤਹਾ ਤੇ ਆ ਕੇ ਜਿਹਨਾਂ ਔਲਾਦ ਵਾਸਤੇ ਮਿਹਨਤ ਮੰਗੀ ਪੂਰੀ ਜ਼ਿੰਮੇਵਾਰੀ ਨਾਲ, ਇੱਕ ਅਮੀਰ ਮੁਸਲਿਮ ਅੱਜ ਦੀ ਰਾਤ ਮੁਹੰਮਦ ਇਬਰਾਹੀਮ ਦੀ ਨਿੰਦ ਵਾਸਤੇ ਦੁਆ ਮੰਗੀ, ਦੁਆ ਮਜ਼ਲੂਮ ਹੁਸੈਨ ਜਿਹਦਾ ਹੁੰਦੇ ਦੁਪਹਾਰ ਸ਼ਕੀਨਾ ਵਾਸਤੇ ਨਿੰਦ ਮੰਗੀ, ਬਲਾ ਉਹਨੇ ਜਿਹਨਾਂ ਔਖੇ ਜੁਮਲੇ ਤੇ ਆਏ ਕੀਤੀ ਹੈ, ਮੁਸਲਿਮ ਬਾਬੁਲ ਹਵਾਏ ਜਿਹਨੇ ਤੇ ਲਗਾਂਗਾ ਲਿਓ ਹੱਥ ਲੈ ਨਹੀਂ ਆਏ, ਬੱਚਿਆਂ ਦੀਆਂ ਅੱਖਾਂ ਨੂੰ ਠੀਵਣ ਲੱਗ ਪਈਆਂ। ਆਪਣੇ ਮਾਮੇ ਨਾਲ ਗੱਲੀਏ, ਥੋੜੀ ਜਿਹੀ ਜਗ੍ਹਾ ਸਾਫ਼ ਕਰਕੇ ਪਹਿਲੇ ਵੱਡੇ ਕੋ ਸਮਾਇਸ਼, ਖੱਬਾ ਬਾਜ਼ੂ ਲੰਬਾ ਕੀਤਾ ਮੁਹੰਮਦ ਦਾ, 6 ਸਾਲ ਸਨ ਇਹਲੇ ਪਿਓ ਸਮਾ ਕੇ ਟੁਰਦਾ, 4 ਸਾਲ ਦਾ ਇਬਰਾਹੀਮ ਹੈ ਜਿਹਨਾਂ ਦੀ ਛੋਟੀ ਔਲਾਦ ਹੈ, ਜਿਹੜੇ ਔਲਾਦ ਵਾਸਤੇ ਸਿੱਖਦੇ ਹੋ ਮਾਤਮੀਓ, ਇਸ ਤੋਂ ਔਖਾ ਜੁਮਲਾ ਪੂਰੇ ਮਸਾਇਬ ਸ਼ਰੀਫ ਮੈਂ ਪੜਾ, ਛੋਟੇ ਦਾ ਸਰ ਵਿਰਾ ਦੇ ਬਾਜ਼ੂ ਤੇ ਰੱਖਾ, ਸੱਜਾ ਹੱਥ ਮੁਹੰਮਦ ਦਾ ਚਾਹ ਕੇ ਇਬਰਾਹੀਮ ਦੇ ਸੀਨੇ ਤੇ ਰੱਖਾ ਸੀ, ਇਸ ਤੋਂ ਉੱਤੇ ਕਿਹੜੀ ਗੁਰਬਤ ਪੜਾ ਮਾਤਮੀਓ, ਕੰਨ ਨਾਲ ਮੂੰਹ ਲਾ ਕੇ ਬੈਠਾ ਦੇ ਖਿਆਲ ਕਰੇ, ਅੱਜ ਕੋਲੋਂ ਬਾਅਦ ਇਹਦੀ ਮਾਂ ਤੂੰ ਹੈ, ਮਰਹਬਾ ਮਰਹਬਾ ਜ਼ਹਰਾ ਜਾਈਆਂ ਤੁਹਾਡੇ ਤੇ ਰਾਜ਼ੀ ਹੋਵੇ, ਹੁਸੈਨ ਦੀ ਮਾਂ ਤੁਹਾਡਾ ਪੁਰਸਾ ਕਬੂਲ ਕਰੇ, ਅੱਜ ਕੋਲੋਂ ਬਾਅਦ ਇਹਦੀ ਮਾਂ ਤੂੰ ਹੈ, ਇਹਦਾ ਬਾਬਾ ਤੂੰ ਹੈ, ਪੁੱਤਰਾਂ ਨੂੰ ਸਮਾ ਕੇ ਪੁੱਤਰ ਦੇ ਕੰਨ ਨਾਲ ਮੂੰਹ ਲਾ ਕੇ ਪਿਆ ਦੇ ਮੁਹੰਮਦ ਪਾਰਾ ਤੋਂ ਵੀ ਅੱਜ ਕੋਲੋਂ ਬਾਅਦ ਇਹਦੀ ਮਾਂ ਹੀ ਤੂੰ ਹੈ, ਇਹਦਾ ਬਾਬਾ ਹੀ ਤੂੰ ਹੈ, ਪੁੱਤਰ ਨੂੰ ਸਮਾ ਕੇ ਤੁਰ ਪਿਆ ਮੁਸਲਿਮ, ਕਈ ਵੇਲੇ ਕਈ ਗਲੀ ਵਿੱਚ, ਕਈ ਵੇਲੇ ਕਈ ਦਰਵਾਜ਼ੇ ਅੰਧੇਰੀਆਂ ਗਲੀਆਂ, ਕਈ ਵੇਲੇ ਮੂੰਹ ਚੱਕਰੇ ਦਾ ਮੰਜ਼ਲ ਹੈ ਸੌ ਕਾਲੇ ਪਾਸੇ। ਅਕਬਰ ਦਾ ਬਾਬਾ
خط لکھ بیٹھا لوگ ہی بدل گئے جڑے پاسے دل اکھ لگا ون کوفے نہ ہوئے اے بے وفا لوگ ہیں تاریخ آدھی ہیں تردو یا مسلم تو نامی ایک کنیز آل محمدی او دے دروازے تے آ رکے کھجور دا درخت ہے جن دے نال گھوڑا بدس زمین تے بے کے مسلم لکیرے مارنے شروع کیتا اے دا پتر ہے جن دا نام طاہر ہی ملدا تے بلال ہی ملدا ایو کمینہ جے ابن زیاد نو شکایت لائی آئی مسلم سادے گھرے اے عالیہ دی شاگردائی 36 ہجری تو 40 ہجری دے دوران علی دیاں لیاں اس قرآن پڑھایا ہاشمی گھرانے تو اے ڈھیر ساری واقعی اے دا پوتر گھر تو باہر آئی تے حالات سنگین ہون دی وجہ نال چند منٹ بعد در کھول کے پوتر دا راہ دے دیا جلے تریجی دفعہ آئیے نا در کھول کے دیکھا مسلم دی کنڈ دیکھ کے آدھی ہے سردار مسلم ہے ہاتھ آوا بھیڑ میں مسلم باہر کیوں بیٹھے اندر لنگا نوکرانی دا گھر حاضر ہے تاریخ آدھی ہے مسلم دے گھر دا کھلو ہے اس پانی دیتا ہے مسلم پیتا ہے ادھی سردار کھانا دیواں فرمایا طلب نہ مقدمین پڑھدے ہیں اپنے گھر سب تو اچھا حجرا سب تو اچھی چارپائی مخمل دا بستر تے ہاتھ بچ کے کہ سردار نوکرانی دے گھر اس تو اچھی چارپائی کوئی نہیں اس تو اچھا بستر کوئی نہیں اس تو اچھا حجرا کوئی نہیں تسا چپ کر کے سنا مسلم دی داڑی پس گئی تو بہن ساری نوکرانی ہو کے سناتا نہیں میں سیداں میں ہاشمی آخری رات ہاشمی سمجھے نہیں مینو بستر دی لوڑ نہیں یہ پھر سکدی تے تھائی مینو مصلی دے میں اللہ دی عبادت کرنی ہے پاڑ والے چنگے میزبان ہو مہمان نواز لوگ ہو اچھا میزبان چا جی وہ ہوندا ہے مہمان آوے نا اودی خدمت کر جب تک مہمان سمے نہیں میزبان جاگدا رہے پھر مسلم جیسا مہمان اور توہ میزبان بابا حبیب شاہ جی آدھی اس خوف تو میں سکتی نہیں مت سردار کوئی شے منگے تے دیر ہو جاوے آدھی من دروازے چروں کے کھڑی رہی ہوں ساری رات مسلم عبادت کردہ رہے آدھی یہ تہجد دی نماز پڑھی نے میں ڈٹھا تے مصلی تے اکھ لگ گئی آدھی میں کول بیٹھی ہوں تھوڑی دیر اکھ لگی ہے بد ڈھائی مار کے رمے اللہ کرے میں اشارہ سمجھا لما آدھی میں تڑپ کے کول آئی ہوں سردار میرے گھر کو پریشانی ہے رونا کیوں ہے اکستوا بہن کوئی پریشانی نہیں بس مصلے سے بیٹھا تھوڑی دیر میری اکھ لگی ہے اکھ دا لگنا میں ڈٹھا فرات دا کنارے میرے دو چھوٹے چھوٹے پتر ہیں جڑے قاتل دیاں منت کر کے کھڑے ہیں نمار ساریاں بہن رب ملہ نے حسین دی ماں تو تراضی ہوئے تری بہن دے پر بڑی روحانیت ہے ہر اک وضو کر لے ماں حسین دی تو تراضی ہوئے ادھی فجر دی نماز پڑھی اجا مصلی تے تسبیح بیٹھا پڑھدا میں سنیا گھوڑا دے ٹاپاں دی آواز ٹھڈا سا بھر کے آخس میری اپنی قسمت جد قسمت دوین کی تس نا میں ہم میزبان میں کول آئی میں کہ سردار گھبراون دی لوڑ نہیں میں دروازے تے من کھڑ دیا تو سمت میں نو کے بیٹھے رہو
ਜਿਹੜਾ ਤੁਹਾਡੇ ਤੱਕ ਕਾਸਿਮ ਦੀ ਲਾਸ਼ ਤੇ ਗੁਜ਼ਰ ਕੇ ਮੈਂ ਕਹਾਂ ਕਿਸ ਤਵਾ ਮੈਂ ਬਸ ਦਿਲ ਤਾਂ ਨਹੀਂ ਮੈਂ ਤਾਂ ਸੈਦ ਹਾਂ ਇੰਨਾ ਮੈਂ ਕੋ ਕੱਲਾ ਸਮਝ ਕੇ ਧੋਖਾ ਕੀਤਾ ਮੈਂ ਕੋ ਕਮਜ਼ੋਰ ਨਹੀਂ ਮੈਨੂੰ ਮੇਰੀ ਜ਼ਿਰਹਾ ਦੇ ਮੇਰੀ ਤਲਵਾਰ ਦੇ ਮੇਰੀ ਸਵਾਰੀ ਦੇ ਮਕਾਨ ਦੀ ਛੱਤ ਤੇ ਚੜ ਕੇ ਦੇਖ ਜੋ ਸੈਦ ਲੜਦੇ ਕੀ ਤਲਗੰਗਾ ਲਿਓ ਤਵਾ ਦੀ ਜ਼ਿਰਹਾ ਜ਼ੇਬੇ ਤਨ ਕੀਤੀ ਸੀ ਤਲਵਾਰ ਦੇ ਨਿਆਮ ਕੀਤੀ ਸੀ ਮੇਰੇ ਘਰ ਦਾ ਦਰਵਾਜ਼ਾ ਬੂਰ ਪਿਆ ਕਰਦਾ ਮੈਂ ਸੋਚਿਆ ਇਹ ਜੋ ਢੇਰ ਸਾਰੀ ਫੌਜ ਹੈ ਤੇ ਕੱਲਾ ਪਿਆ ਵੈਂਦਾ ਬਾਜ਼ਾਰ ਵਿੱਚ ਹੋ ਸਕਦਾ ਸ਼ਹੀਦ ਹੋਵਨੇ ਮੈਂ ਮਾਸ਼ਾਅੱਲਾ ਲੈ ਦੇ ਜ਼ਹਰਾ ਦੇ ਮੱਥੇ ਕਿਵੇਂ ਲੱਗ ਸਕਦਾ ਵੈਂਦੇ ਮੁਸਲਿਮ ਦਾ ਦਾਮਨ ਨਾ ਕਿਮ ਸਰਦਾਰ ਕੋ ਵਸੀਅਤ ਅਕਸਤਵਾ ਬਹਿਣ ਕੋਈ ਵਸੀਅਤ ਨਹੀਂ ਫਰ ਫਰੇ ਵਕਤ ਮਿਲੀ ਕਾਜ਼ੀ ਦੀ ਗੱਲੀ ਵਿੱਚ ਮੈਂ ਪੁੱਤਰਾਂ ਨੂੰ ਸਮਾ ਆਇਆ ਇਹਸਾਨ ਲਾ ਸਕਦੀ ਤਵਾਨ ਕੇ ਮੇਰੇ ਪੁੱਤਰਾਂ ਨੂੰ ਚਾਹਾਂ ਨਾ ਲਾ ਅਦੀ ਮੈਂ ਮਕਾਨ ਦੀ ਛੱਤ ਤੇ ਖੜੀ ਹਾਂ ਬਾਜ਼ਾਰ ਜੰਗ ਮੈਦਾਨ ਵਿੱਚ ਲੜੀਂਦੀ ਇਹ ਬਾਜ਼ਾਰ ਆਈ ਜਿਹੜੇ ਦਵਾਰ ਵਿੱਚ ਤੰਗਲੀਆਂ ਬੇਈਮਾਨ ਅਦੀ ਅੱਲਾਹੁ ਅਕਬਰ ਅਦੀ ਮੇਰੀ ਜਾਨ ਜਾਨ ਆਈ ਤਕਬੀਰ ਬੁਲੰਦ ਕਰਕੇ ਹਮਲਾ ਕੀਤਾ ਸਦੀਏ ਮੈਨੂੰ ਅਲੀ ਦੀ ਜੰਗ ਯਾਦ ਆਈ ਮੈਨੂੰ ਹਮਜ਼ਾ ਦੀ ਜੰਗ ਯਾਦ ਆਈ ਮੈਨੂੰ ਜਾਫਰ ਸਰਦਾਰ ਦੀਆਂ ਜੰਗਾਂ ਯਾਦ ਆਈਆਂ ਇੱਕ ਦਸਤੇ 70 ਫੌਜੀ ਆ 15 ਦਸਤੇ ਫਿਨਾਰ ਕਰ ਛੋੜੇ ਸੇ ਆਦੀਏ ਗਾਜਰ ਮੂਲੀ ਯਾਰ ਕਟੇ ਦੰਗੇ ਲਾਸ਼ ਦੇ ਅੰਬਾਰ ਲੱਗਦੇ ਗਏ ਬਾਬਾ ਹਬੀਬ ਸ਼ਾਹ ਜੀ ਜਿਹੜੇ ਬਚ ਗਏ ਨੋ ਦੋ ਵੱਜਦਿਆਂ ਨੂੰ ਆਖਾ ਮੇਰੇ ਨਾਲ ਖਲੋ ਕੇ ਲੜੋ ਮੈਂ ਹਾਸ਼ਮੀ ਜਵਾਨ ਤੁਸਾਂ ਮੈਨੂੰ ਕੱਲਾ ਸਮਝ ਕੇ ਮੇਰੇ ਨਾਲ ਧੋਖਾ ਕੀਤਾ ਅੱਲਾ ਕਰੇ ਮੈਂ ਅਗਲਾ ਜੁਮਲਾ ਪੜ ਲਵਾਂ ਤੁਸਾਂ ਬਰਦਾਸ਼ਤ ਕਰ ਲਓ ਮੇਰੀਆਂ ਮਾਵਾਂ ਭੈਣਾਂ ਸੈਯਦਾ ਦੀਆਂ ਇੱਕ ਮੱਕਾਰ ਕੂਫੀ ਦੌੜਾ ਹੈ ਇਬਨੇ ਜ਼ਿਆਦ ਦੇ ਦਰਬਾਰ ਵਿੱਚ ਲਗਾਇਆ ਆਤਾ ਇਬਨੇ ਜ਼ਿਆਦ ਯੱਕੀ ਫੌਜ ਨ ਮਰਾ ਕੋਈ ਕੂਫੇ ਦਾ ਕਸਾਈ ਨਹੀਂ ਇਹ ਸੈਯਦੇ ਇਹਦੀਆਂ ਰੱਗਾਂ ਚਲੀ ਦਾ ਖੂਨ ਹੈ ਆਪਣੀ ਫੌਜ ਨ ਮਰਾ ਯੱਕੀ ਫੌਜ ਨੂੰ ਹਾਕ ਯਕਬਾਰ ਹਮਲਾ ਕਰੇ ਅੱਧੇ ਪੈਦਲ ਆਵੇਂ ਅੱਧੇ ਘੋੜਿਆਂ ਤੇ ਆਵੇਂ ਅੱਧੇ ਮਕਾਨਾਂ ਦੀਆਂ ਦੀਵਾਰਾਂ ਤੇ ਚੜ ਚੜੇ ਆਦੇ ਜਿਹੜੇ ਪੈਦਲ ਆਵੇਂ ਉਹ ਤਲਵਾਰੀ ਮਾਰੇ ਜਿਹੜੇ ਘੋੜਿਆਂ ਤੇ ਆਵੇਂ ਉਹ ਨੇਜ਼ੇ ਮਾਰੇ ਜਿਹੜੇ ਦੀਵਾਰਾਂ ਤੇ ਆਵੇਂ ਉਹ ਤੀਰ ਮਾਰੇ ਅੱਲਾ ਕਰੇ ਮੈਂ ਲਫ਼ਜ਼ ਪਹੁੰਚਾ ਲਵਾਂ ਤੈਨੂੰ ਔਲਾਦ ਵਿੱਚ ਲਫ਼ਜ਼ ਯਾਦ ਆ ਸਿਰ ਤੇਰਾ ਗਿਰੀਆ ਜ਼ਰੂਰ ਹੋ ਸੀ ਆਦੇ ਇਕੱਲੇ ਮਰਦ ਨ ਲੜੇ ਆਪਣੀਆਂ ਔਰਤਾਂ ਨੂੰ ਮਕਾਨਾਂ ਦੀਆਂ ਛੱਤਾਂ ਤੇ ਚੜ ਵਨੇ ਪੱਥਰਾਂ ਦੀਆਂ ਝੋਲੀਆਂ ਭਰ ਲੈ ਤੇਰੀਆਂ ਔਰਤਾਂ ਮੁਸਲਿਮ ਨੂੰ ਪੱਥਰ ਮਾਰੇ ਅਮੀਰ ਬੰਦਾ ਹੈ ਜਿਹਦਾ ਹੱਥ ਮਾਤਮ ਵਾਸਤੇ ਨਾ ਉੱਠਿਆ ਆਦੇ ਆਪਣੀਆਂ ਔਰਤਾਂ ਨੂੰ ਆਖ ਕੱਪੜਿਆਂ ਨੂੰ ਬਾਲਾਵੇ ਬਾਦਲ ਮੁਸਲਿਮ ਤੇ ਭੁਕਾਵੇ ਹਰ ਬੰਦਾ ਵੈਣ ਕਰੇ ਹੁਸੈਨ ਦੀ ਮਾਂ ਰਾਜ਼ੀ ਹੋਈ ਤੱਤੀਆਂ ਬਹਿਣਾਂ ਦੇ ਪਰਦੇ ਹੋਏ ਜਿਹੜੇ ਮਾਤਮ ਪੇ ਕਰੇਂਦੇ ਹੋ ਅੱਬਾਸ ਤੇ ਅਲਮ ਦੀ ਕਸਮ ਨੇ ਜਿਤਨੇ ਸੈਯਦ ਹੋ ਬਾਬਾ ਹਬੀਬ ਸ਼ਾਹ ਜੀ ਮੈਂ ਗੈਰ ਸੈਯਦ ਹਾਂ ਤਲਾ ਗੰਗਾ ਲਿਓ ਰਿਵਾਇਤ ਨਾ ਹੋਏ ਮੇਰਾ ਖੂਨ ਹੀ ਮਾਫੇ ਐਸਾ ਨੀ ਜੰਗ ਕਰੇਂਦਾ ਲੈ ਬਾਬਾ ਮਰਹੂਮ ਫੜਦਾ ਕਹੇ ਕਹੇ ਵੇਲੇ ਪੂਛ ਕਰੇ ਦੇ ਮੰਜ਼ਲ ਸੌ ਗਲ ਪਾਸੇ ਆਦੇ ਅਕਬਰ ਦਾ ਬਾਬਾ ਮੈਨੂੰ ਕੱਲਾ ਲੜਨਾ ਪੈ ਗਿਆ ਅੱਜ ਮੇਰੇ ਨਾਲ ਹੈ ਕਾਬਾ
ਕਰ ਤੇਰੇ ਮਜ਼ਾ ਵਿੱਚ ਬਹਿਣ ਲਈ ਵਾਅਦਾ ਤੇਰਾ ਮੈਂ ਲੋ ਕਰਾਂ ਮੈਂ ਹਜ਼ਾਰ ਮੇਰੀ ਅੱਖਾਂ ਅਕਬਰ ਦਾ ਬਾਬਾ ਮੈਨੂੰ ਕੱਲਾ ਲੜਨਾ ਪੈ ਗਿਆ ਏ ਅੱਜ ਮੇਰੇ ਨਾਲ ਇੱਕ ਕਾਸਿਮ ਹੋਵੇ ਆ ਮੇਰੀਆਂ ਮਾਵਾਂ ਭੈਣਾਂ ਸਯਰਾ ਦੀਆਂ ਤੁਹਾਡੇ ਪਰਦੇ ਸਲਾਮਤ ਹੋਏ ਜਿਤਨੇ ਮਾਤਮੀ ਆਏ ਬੇਟਿਓ ਅਲੀ ਅਕਬਰ ਦੇ ਮੈਂ ਤੁਹਾਡੇ ਜੁੱਤੀਆਂ ਨਾ ਲੋ ਕਰਾਂ ਲੇਕਿਨ ਮਾਫੀ ਮੰਗ ਕੇ ਮਹੱਲਾ ਸਦਾ ਤੇ ਕਸੀਰ ਸਦਾ ਦੇ ਸ਼ਹੀਦੋ ਮੈਂ ਭੁੱਲਿਆ ਨਹੀਂ ਰਿਵਾਇਤ ਔਖੀਏ ਅਗਰ ਜਜ਼ਬਾਤ ਤੇ ਕੰਟਰੋਲ ਕਰਕੇ ਸੁਣੋ ਇੱਕ ਗਲੀ ਚ ਮੁਸਲਿਮ ਰੁਕਾ ਹੈ ਇੱਕ ਬੇਗੈਰਤ ਔਰਤ ਮਕਾਨ ਦੀ ਛੱਤ ਚੁੱਕੀ ਦਾ ਕੋੜ ਉਤਲਾ ਹੋਂਚ ਕੱਟੀ ਗਿਆ ਦੋ ਦਿਨ ਸ਼ਹੀਦ ਹੋ ਗਏ ਯਾ ਲਹਰਾ ਦਾ ਵੇੜਾ ਆਦੀ ਮੈਂ ਕਿਥ ਕਿਥ ਰੋਵਾਂ ਓ ਤੈਨੂੰ ਤਾਂ ਤਾਂ ਵਧੀਆ ਮਰੇ ਹੁਸੈਨ ਦੀ ਮਾਂ ਤੁਹਾਡੇ ਤੇ ਰਾਜ਼ੀ ਹੋਏ ਬਾਬਾ ਜੀ ਹਰਾ ਚੱਕੀ ਦਾ ਪੁਣ ਮਾਰੇ ਮੁਸਲਿਮ ਦਾ ਹੋਂਚ ਕੱਟੀ ਗਿਆ ਦੋ ਦੰਦ ਸ਼ਹੀਦ ਹੋ ਗਏ ਇੱਥੇ ਮੁਸਲਿਮ ਪਾਣੀ ਮੰਗਾਏ ਇੱਕ ਰਿਵਾਇਤ ਮਨ ਘੜਤ ਹੋਏ ਲਾਹੌਰ ਅਲੀ ਮੁਜਰਮਾਂ ਮੁਮਿਲ ਮਾਫ ਨਾ ਕਰਾਏ ਜ਼ਹਰਾ ਨਰਾਜ਼ ਹੋਏ ਅਗਰ ਮੈਂ ਝੂਠ ਬੋਲਾਂ ਤੁਹਾਡੇ ਰਵਾਵਣ ਵਾਸਤੇ ਉਹ ਜੁਮਲੇ ਪੜਨ ਲੱਗਾ ਮੁਲਕ ਚ ਮਜਲਸਾਂ ਮੁੱਕਦੀਆਂ ਰਹੀਆਂ ਆਜ਼ਾਦਾਰੋ ਜਲੇ ਹੋਂਠ ਕੱਟੇ ਮੁਸਲਿਮ ਨੂੰ ਪਿਆਸ ਲੱਗੀ ਹੈ ਖੂਫੇ ਦੇ ਬਾਜ਼ਾਰ ਚ ਮੁਸਲਿਮ ਪਾਣੀ ਮੰਗਾਏ ਮੁਸਲਿਮਾਂ ਦਾ ਅਨਾਜ ਸ਼ਾਨ ਹੋਣ ਮੈਂ ਦੱਸਾਂ ਕੋਈ ਹੈ ਜਿਹੜਾ ਮੈਨੂੰ ਪਾਣੀ ਦੇਵੇ ਪਹਿਲਾਂ ਜਾਂਗਾ ਲਿਓ ਪਾਣੀ ਦਾ ਮੰਗਣਾ ਇੱਕ 5 ਸਾਲਾਂ ਦਾ ਬਾਲ ਜਦੀਆਂ ਚੋਟੀਆਂ ਉੱਡਦੀਆਂ ਹੁੰਦੀਆਂ ਇਹਦੇ ਹੱਥ ਚ ਪਾਣੀ ਜਾ ਜਾਵੇ ਮੁਸਲਿਮ ਬੱਚੇ ਨੂੰ ਪਿਆਰ ਕੀਤਾ ਹੈ ਆਦਾ ਛੋਟਾ ਬਾਲ ਰਾਜ ਦੇਰਾ ਤੈਨੂੰ ਡਰ ਨਹੀਂ ਲੱਗਾ ਛੋਟਾ ਬਾਲ ਆਦਾ ਯਾ ਸ਼ੇਖ ਮੈਨੂੰ ਇਲਮ ਨਹੀਂ ਆ ਤੇ ਪਾਣੀ ਮੰਗਾਇਆ ਸਾਡੇ ਵੇੜੇ ਚ ਇੱਕ ਮਸਤੂਰ ਆਈਆ ਚਾਹ ਬੈਠੇ ਹੋ ਕਿਰਾਏ ਦਫ਼ਾ ਮੂੰਹ ਦੇ ਕਰੀਬ ਲਾਇਆ ਗਿਆ ਪਾਣੀ ਚ ਖੂਨ ਰਲ ਗਿਆ ਹੈ ਮੁਸਲਿਮ ਪੀਤਾ ਨਹੀਂ ਆ ਪਾਣੀ ਦੀਵਾਰ ਤੇ ਵੇਖਿਆ ਹੈ ਸਲਾਮ ਕਰ ਮੈਂ ਤੈਨੂੰ ਆਜ਼ਾਦ ਕਰਾਂ ਮੂੰਹ ਤੇ ਲਵਾਬ ਸੱਠੀਏ ਸਾਡੇ ਬਕਵਾਸ ਬੰਦ ਕਰ ਮਾਲੀ ਉਸੇ ਅਮੀਰ ਅਲ ਹੁਸੈਨ ਮੇਰਾ ਹੁਸੈਨ ਅਮੀਰ ਯਾ ਲਾਲਾ ਦੀ ਤੋਈ ਕਿਆਮਤ ਆਈ ਅਮੀਰ ਓ ਮੇਰਾ ਹੁਸੈਨ ਅਮੀਰ ਅਸੀਂ ਦਈਆਂ ਦੇ ਪਰਦੇ ਵਸੀਤਾਂ ਲੱਗਦੀਆਂ ਨੂੰ ਖਰੀਦੀਆਂ ਲਾਹੌਰ ਅਲੀ ਵਾਰਿਸ ਦੀ ਮਕਾਨ ਛਲ ਹਰ ਅੱਖ ਵਜ਼ੂ ਕਰ ਰਹੀ ਹੈ
ਮਾਤਮੀਆਂ ਦਾ ਦਾਰੋ ਮੁਸਲਿਮ ਤਰਾਏ ਵਸੀਤਾਂ ਕੀਤੀਆਂ ਪਹਿਲੀ ਵਸੀਅਤ ਕਮੀਨਾ ਮੇਰਾ ਘੋੜਾ ਵੇਚੇ ਮੇਰੀ ਜ਼ਿਰਾ ਵੇਚੇ ਮੇਰੀ ਤਲਵਾਰ ਵੇਚੇ ਇਹ ਸਭ ਕੁਝ ਵੇਚ ਕੇ ਜਿਹੜੇ ਪੈਸੇ ਬਣੇ ਮੈਨੂੰ ਮਸਜਿਦ ਕੂਫਾ ਦੇ ਨਾਲ ਦਫ਼ਨ ਕਰਾਏ ਅਗਰ ਪੈਸੇ ਬਚ ਵਲੇ ਮੇਰਾ ਖੂਨ ਅਲੂ ਦਾ ਖਮੀਰ ਮੇਰਾ ਟੁੱਟੋ ਜਾਂ ਕਮਰ ਬੰਦ ਮੇਰਾ ਖੂਨ ਅਲੂ ਦਾ ਮਾਮਾ ਮਦੀਨੇ ਭਿਜਵਾਵੇ ਮੇਰੀਆਂ ਧੀਆਂ ਅਜ਼ਾਦਾ ਰਹੋ ਤੀਜੀ ਵਸੀਅਤ ਕੀਤੀ ਇਸ ਪੈਸੇ ਬਚ ਵਲੇ ਖਤ ਲਿਖ ਕੇ ਕੋਈ ਕਾਸਿਦ ਰਵਾਨਾ ਕਰੇ ਹੁਸੈਨ ਆਖੇ ਜਿਹੜੇ ਪਾਸੇ ਲਗਾ ਵਾਲ ਕੂਫੇ ਨਾਵੇ ਲੋਕ ਮੇਰੇ ਨਾਲ ਧੋਖਾ ਕੀਤਾ ਲਗਾ ਗਲੇ ਵਸੀਤਾ ਮੁਕੰਮਲ ਹੋਈਆਂ ਹਰਾਮੀ ਤਲਵਾਰ ਲਮ ਕੀਤੀ ਹੈ ਫਜਰ ਦੀ ਨਮਾਜ਼ ਦਵੇ ਲਹਾਈ ਨੌਜ਼ ਲਹਾਜਾਈ ਹੁਸੈਨ ਦੀ ਮੁਸੱਲੇ ਤੇ ਢਾ ਨਿਕਲੀ ਹੈ ਜਿਹੜੇ ਅਲਮਾਲੇ ਦੇ ਮੁਰੀਦ ਆਲੀ ਪਾਰਾ ਖੜਾ ਨੇੜਾ ਅਦੇ ਅਕਬਰ ਦਾ ਬਾਬਾ ਵਖਰਾ ਬੈਠਾ ਰੋਣਾ ਹੁਸੈਨ ਅਦੇ ਆਲੀ ਮੈਦੇ ਕੋਲਾ ਉਹ ਬਾਦਮੀ ਉਹ ਆਲੀ ਕੋਲ ਆਇਆ ਹੈ ਹੁਸੈਨ ਅਗਲੀ ਚਾਇਆ ਲਾ ਅਪਾਸ ਅਮਾਮਾ ਲਹਾਇਆ ਹੈ ਕਦਮਾ ਤੇ ਰੱਖ ਕੇ ਅਦੇ ਮਾਂ ਦੇ ਦੁੱਖੇ ਪਾਸੇ ਦਾ ਵਾਸਤਾ ਹੀ ਅਕਬਰ ਦਾ ਬਾਬਾ ਮੈਨੂੰ ਕੂਫੇ ਪੁਜਾ ਹੁਸੈਨ ਅਦੇ ਆਲੀ ਕੇਵਨ ਖੜੇ ਲਾ ਕਿਉਂ ਸੱਟ ਫੜਾ ਕੋਈ ਸੁਣੀ ਬੈਠਾ ਜਾਂ ਖੁਸ਼ੀਆ ਜਿਤਨੇ ਸਿਆ ਦੋ ਜਿਤਨੇ ਮਾਤਮੀਓ ਕਹੇ ਗਰੀਬ ਦਾ ਮਰ ਜਾਵੇ ਕਹੇ ਅਮੀਰ ਦਾ ਮਰ ਜਾਵੇ ਕੋਈ ਮੁਸਾਫਿਰ ਮਰ ਜਾਵੇ ਸ਼ਹਿਰ ਦੇ ਵਾਸੀ ਲੋਕ ਕੋਈ ਚਾਰ ਪਾਈ ਮੰਗਾਏ ਮਈਆ ਚਾਰ ਪਾਈ ਤੇ ਰੱਖੀਦਾ ਮੇਰਾ ਅਲਮ ਤੇ ਹਾਥੀ ਨੇ ਏਡਾ ਮਜ਼ਲੂਮ ਇੱਕ ਬੇਗੈਰਤਾ ਤੇ ਰੱਸੀਆਂ ਲਾਇਆ ਮੁਸਲਿਮ ਦੇ ਪੈਰਾਂ ਚ ਰਸੀਆਂ ਪਵਾਇਆ ਕੋਈ ਗੱਲੀ ਨਾਈ ਜਿੱਥੇ ਲਾਸ ਲਾਇਆ ਸੋ ਜਲਾਲਾ ਉਹ ਵੇਣ ਜਨੇ ਤੇ ਮਜਲ ਸਮੁਖ ਵੇਂਦੀਆਂ ਮੈਂ ਉਹ ਮਕਤੂ ਲਦੀ ਮਜਲ ਸਫੜਦਾ ਜੈਂਦੀ ਲਾਸ ਬਲਾ ਫਿਰਾਈ ਗਈ ਜੈਂਦਾ ਸਾਰ ਸਰ ਲਟਕਾਇਆ ਹੈ ਪੂਰੇ ਬੱਤੀ ਦਿਹਾੜੇ ਬੱਚੇ ਸਕੂਲ ਨਾ ਲਵੇਲੇ ਮੁਸਲਿਮ ਦੇ ਸਾਨੂੰ ਪੱਥਰ ਮਰੇਂਦੇ ਆਏ ਅਲਾ ਦਰ ਬਾਰਾਂ ਨੂੰ ਕਾਫਲਾ ਗੁਜ਼ਰਾ ਹੈ ਹੁਸੈਨ ਦਾ ਸਰ ਉੱਥੋਂ ਗੁਜ਼ਰਾ ਹੈ ਜਿੱਥੇ ਮੁਸਲਿਮ ਦਾ ਸਰ ਆਈ ਮੁਸਲਿਮ ਦੇ ਸਾਰੇ ਚੋਂ ਆਵਾਜ਼ ਆਈ ਹੈ ਕਿ ਉਹ ਆਉਂਦੀ ਹੈ ਹੁਸੈਨ